ਤਸਵੀਰਾਂ ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਪਿੰਡ ਗੁਰੂਸਰਾ ਦੀਆਂ ਨੇ, ਜਿੱਥੇ ਕੁਝ ਨੌਜਵਾਨਾਂ ਵੱਲੋਂ ਨਹਿਰ ਵਿੱਚ ਡੁੱਬ ਰਹੀ ਇੱਕ ਗਊ ਮਾਤਾ ਨੂੰ ਬਚਾ ਕੇ ਆਜ਼ਾਦੀ ਦਿਵਸ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਗਊ ਮਾਤਾ ਨੂੰ ਨਹਿਰ 'ਚ ਬਾਹਰ ਕੱਢ ਕੇ ਇਹਨਾਂ ਨੌਜਵਾਨਾਂ ਨੇ ਨਾ ਸਿਰਫ ਗਊ ਮਾਤਾ ਦੀ ਜਾਨ ਬਚਾਈ, ਸਗੋਂ ਇੱਕ ਗਰੀਬ ਪਰਿਵਾਰ ਦੇ ਬੱਚਿਆਂ ਦਾ ਪੇਟ ਭਰਨ ਤੇ ਆਮਦਨੀ ਦੇ ਸਾਧਨ ਨੂੰ ਖਤਮ ਹੋਣ ਤੋਂ ਬਚਾਇਆ। ਜ਼ਿਕਰਯੋਗ ਗੱਲ ਇਹ ਹੈ ਕਿ ਕੁਝ ਦਿਨਾਂ ਤੋਂ ਨਹਿਰ ਵਿੱਚ ਪਾਣੀ ਦਾ ਬਹਾਅ ਬਹੁਤ ਤੇਜ਼ ਹੈ, ਜਿਸ ਦੇ ਚਲਦੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਨੌਜਵਾਨਾਂ ਨੇ ਇਹ ਨੇਕ ਕੰਮ ਕੀਤਾ, ਜਿਸ ਦੀ ਸਾਰੇ ਇਲਾਕੇ ਵਿੱਚ ਪ੍ਰਸ਼ੰਸਾ ਹੋ ਰਹੀ ਹੈ। ਇਸ ਦੇ ਨਾਲ ਹੀ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਗਊ ਮਾਤਾ ਕਰੀਬ 1.5 ਘੰਟੇ ਤੋਂ ਪਾਣੀ ਵਿੱਚ ਡਿੱਗੀ ਹੋਈ ਸੀ, ਜਿਸ ਨੂੰ ਬਹੁਤ ਹੀ ਮਿਹਨਤ ਨਾਲ ਬਾਹਰ ਕੱਢਿਆ ਗਿਆ। ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੋਤਾਖੋਰਾਂ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਹਾਂਜੀ, ਕੀ ਨਾਮ ਹੈ? ਇੰਦਰੀਤ ਸਿੰਘ ਜੀ। ਅਸੀਂ ਗੁਰੂਸਰ ਦੇ ਐਂਟੀ ਡਰੱਗ ਕਮੇਟੀ ਦੇ ਮੈਂਬਰ ਹਾਂ ਅਤੇ ਪਿੱਛੇ ਤੋਂ ਗਿਰਜੇ ਵਾਲੇ ਤੋਂ ਕਿਸੇ ਦੀ ਗਾਂ ਡਿੱਗ ਗਈ ਸੀਗੀ ਅਤੇ ਸਾਡੀ ਪੁਲ 'ਤੇ ਡਿਊਟੀ ਲੱਗੀ ਹੋਈ ਸੀਗੀ ਅਤੇ ਅਸੀਂ ਪੁਲ 'ਤੇ ਖੜ੍ਹੇ ਸੀਗੇ 10-12 ਜਣੇ ਅਤੇ ਉਹਨਾਂ ਨੇ ਕਿਹਾ ਸਾਡੀ ਗਾਂ ਕੱਢ ਦਿਉ। ਉਹ ਪਿੱਛੇ ਤੋਂ ਵਾਹਵਾ ਟਾਈਮ ਦੇ ਉਹਨਾਂ ਪਿੱਛਾ ਕਰਦੇ ਰਹੇ ਸੀ ਗਾਂ ਦਾ, ਉਹਨਾਂ ਤੋਂ ਗਾਂ ਨਹੀਂ ਨਿਕਲੀ ਅਤੇ ਅਸੀਂ ਪਿੰਡੋਂ ਲਾਸ ਲੂਸ ਲੈ ਕੇ ਆਏ ਅਤੇ 15-20 ਮਿੰਟਾਂ 'ਚ ਉਹਨੇ ਗਾਂ ਕੱਢ ਕੇ ਬਾਹਰ ਨੂੰ ਦੇ ਦਿੱਤੀ। ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਜਿਹੜੇ ਹੋਰ ਹੈ? ਹੋਰ ਵੀ ਪਿੰਡ 'ਚ ਸਾਡੀ ਨਸ਼ਾ ਛੁਡਾਊ ਕਮੇਟੀ ਹੈਗੀ ਜੀ ਅਤੇ ਸਾਡਾ ਪਿੰਡ ਦਾ ਸਾਥ ਚਾਹੀਦਾ, ਸਾਨੂੰ ਯੋਗਦਾਨ ਹੀ ਦੇ ਰਹੇ ਪਿੰਡ ਦੇ ਲੋਕ, ਸਾਡਾ ਬਹੁਤ ਥੋੜ੍ਹੇ ਜਾਣੇ ਅਸੀਂ ਅਤੇ ਪਿੰਡ 'ਚ ਬਹੁਤ ਜ਼ਿਆਦਾ ਵੋਟ ਆ ਸਾਡੇ 'ਤੇ ਵੀ ਸਾਡਾ ਸਾਥ ਦਿੱਤਾ ਜਾਵੇ। ਮੇਰਾ ਨਾਮ ਰਣਜੀਤ ਸਿੰਘ ਗਿੱਲ ਹੈ, ਮੈਂ ਗੁਰੂਸਰ ਨਸ਼ਾ ਰੋਕੂ ਕਮੇਟੀ ਦਾ ਮੈਂਬਰ ਹੈ। ਅੱਜ ਸਾਡੀ ਟੀਮ ਹੈ ਜਿਹੜਾ ਨਸ਼ੇ ਵਾਲੇ ਉਹਨਾਂ ਬੰਦਿਆਂ 'ਤੇ ਨਿਗ੍ਹਾ ਰੱਖ ਕੇ ਗਈ ਸੀਗੀ ਨਹਿਰ 'ਤੇ ਅਤੇ ਉਸ ਟਾਈਮ ਹੀ ਗਿਲਜੇ ਵਾਲੇ ਤੋਂ ਸਾਡੇ ਕੋਲ ਮੁੰਡੇ ਆਏ, ਉਹਦੇ ਵੀ ਸਾਡੀ ਜਿਹੜੀ ਇੱਕ ਗਾਂ ਵੱਡੀ ਨਹਿਰ ਆਸਤਾਨ ਨਹਿਰ ਆ ਉਹਦੇ ਵਿੱਚ ਡਿੱਗ ਪਈ, ਤੁਸੀਂ ਸਾਡੀ ਮਦਦ ਕਰੋ। ਉਹਨਾਂ ਨੇ ਕਾਫੀ ਟਾਈਮ ਕਰੀਬ 1.5 ਘੰਟਾ ਉਹਨਾਂ ਨੇ ਗਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਆ ਬਾਹਰ, ਪਰ ਉਹਨਾਂ ਤੋਂ ਨਿਕਲੀ ਨਹੀਂ। ਜਦੋਂ ਸਾਡੀ ਟੀਮ ਨੂੰ ਇਹਦਾ ਪਤਾ ਲੱਗਿਆ, ਇਹਨਾਂ ਦੱਸਿਆ ਕਿ ਤਾਂ ਸਾਡੀ ਟੀਮ ਆ ਜਿਹੜੇ ਜਿੰਨੇ ਵੀ ਮੁੰਡੇ ਆ ਮਿਹਨਤੀ ਮੁੰਡੇ ਆ, ਇਹਨਾਂ ਨੇ ਘਰੋਂ ਜਾ ਕੇ ਇੱਕ ਰੱਸਾ ਲਿਆਂਦਾ, ਰੱਸੇ ਦੀ ਮਦਦ ਨਾਲ 1.5 ਕਿਲੋਮੀਟਰ ਜਿਹੜਾ ਗੁਰੂਸਰ ਗਿੱਦੜਵਾਲਾ ਪੁਲ ਹੈ ਉਹ ਤੋਂ ਅੱਗੇ ਗਾਂ ਕੱਢੀ ਹੈ ਅਤੇ ਗਾਂ ਕੱਢ ਕੇ ਜਿਹੜਾ ਉਹ ਮਾਲਕ ਨੂੰ ਦੇਤੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਦੂਜੇ ਬੰਦੇ ਜਿਹੜੇ ਵੀ ਹੈਗੇ ਆ ਜਿਹੜੇ ਸਾਡੀ ਆਲੋਚਨਾ ਕਰ ਰਿਹਾ ਜਾਂ ਕੋਈ ਵੀ ਅਸੀਂ ਨਾਲ ਨਾਲ ਜਿੱਥੇ ਨਸ਼ਾ ਰੋਕੂ ਟੀਮ ਆ ਸਾਡੀ ਨਸ਼ੇੜੀ ਬੰਦੇ ਆ ਉਹਨਾਂ 'ਤੇ ਨਿਗ੍ਹਾ ਰੱਖ ਰਹੀ ਹੈ। ਉੱਥੇ ਜੇਕਰ ਕੋਈ ਵੀ ਇਸ ਤਰ੍ਹਾਂ ਦੀ ਕਿਸੇ ਨੂੰ ਵੀ ਸਾਡੀ ਮਦਦ ਟੀਮ ਦੀ ਲੋੜ ਪੈਂਦੀ ਹੈ ਮਦਦ ਦੀ, ਤਾਂ ਅਸੀਂ ਕਰਨ ਨੂੰ ਤਿਆਰ ਹੈ ਅਤੇ ਉਹ ਸਾਡੀ ਸਹਾਇਤਾ ਲੈ ਸਕਦੇ ਹੈ। ਬਾਕੀ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਉਹ ਕਰਦੇ ਰਹਿਣਾ ਸਾਡੀ ਟੀਮ ਦਾ ਹੀ ਮੁੱਖ ਟੀਚਾ। ਹਾਂਜੀ, ਕੀ ਨਾਮ ਹੈ? ਮਨਪ੍ਰੀਤ ਸਿੰਘ ਆ ਜੀ। ਅਤੇ ਗਾਂ ਕਿਸ ਤਰ੍ਹਾਂ ਡਿੱਗ ਪਈ ਸੀ ਆਪਣੀ? ਇਹ ਹੀ ਭਿੜਪੀਆਂ ਸੀਗੀਆਂ ਅਤੇ ਇੱਥੋਂ ਭਿੜਦੀ ਡਿੱਗ ਪਈ ਨਹਿਰ 'ਚ। ਅਤੇ ਕਿਸ ਨੇ ਕੱਢੀ ਇਹ? ਇਹ ਗੁਰੂਸਰ ਦੀ ਕਮੇਟੀ ਸੀਗੀ ਮੁੰਡਿਆਂ ਦੀ, ਉਹਨਾਂ ਦੇ ਸਹਿਯੋਗ ਨਾਲ ਕੱਢੀ ਜੀ। ਕਿੰਨਾ ਟਾਈਮ ਹੋ ਗਿਆ ਡਿੱਗੀ ਨਹਿਰ 'ਚ? ਇਹਨੂੰ ਹੋ ਗਿਆ ਸੀਗਾ ਜੀ 1.5 ਘੰਟੇ ਦੇ ਨੇੜੇ। ਅੱਛਾ, ਇਹਨਾਂ ਸਾਰਾ ਮੁੰਡਿਆਂ ਨੇ ਰਲ ਮਿਲ ਕੇ ਕੱਢੀ ਹੈ? ਹਾਂਜੀ, ਸਾਰੇ ਮੁੰਡਿਆਂ ਨੇ ਰਲ ਮਿਲ ਕੇ ਕੱਢੀ। ਕੀ ਕਹਿਣਾ ਚਾਹੋਗੇ ਟੀਮ ਨੂੰ, ਇਹਨਾਂ ਨੂੰ? ਬਹੁਤ ਬਹੁਤ ਧੰਨਵਾਦ ਆ ਜੀ ਟੀਮ ਦਾ, ਅੱਗੇ ਵਾਸਤੇ ਵੀ ਇਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ ਜਿਹੜਾ ਕਮੇਟੀ ਨੇ ਪਸ਼ੂ ਡੰਗਰ ਵਿਚਾਰਾ ਬਾਹਰਲਾ ਕੱਢਦੇ ਆ। ਮਿਹਰਬਾਨੀ ਜੀ, ਧੰਨਵਾਦ ਇਹਨਾਂ ਦਾ ਜੀ।